ਜੀ ਆ ਗਿਆ ਤੁਹਾਡਾ ਟੈਂਕਾ ਜੀ ਅਤੇ ਅਸੀਂ ਪਹੁੰਚ ਗਏ ਆ ਜੰਡਿਆਲੇ ਅਤੇ ਨਹਾਉਣ ਨੂੰ ਗਏ ਸੀ ਲੰਗਰ ਪਾਣੀ ਛੱਕ ਕੇ ਆਏ ਸੀਗੇ ਅਤੇ ਮੈਂ ਕਿਹਾ ਚਲੋ ਮੇਲਾ ਮੂਲਾ ਘੁੰਮੇ ਹੀ ਹੈ ਅਸੀਂ ਮੇਲਾ ਘੁੰਮਣ ਚੱਲੇ ਸੀਗੇ ਅਤੇ ਮਨੀਸ਼ ਹੋਣੀ ਖੜ੍ਹੇ ਮਗਾ ਸਾਡੇ ਅਤੇ ਚਾਚਾ ਜੀ ਹੋਣੀ ਸੁੱਤੇ ਪਏ ਨੇ ਬੈੱਡ ਲਾ ਕੇ ਹੈਂ ਅਤੇ ਅਮੂਛਾ ਨੂੰ ਬਲਟ ਦੇ ਰਿਹਾ ਆ ਹਾਂ ਤੁਸੀਂ ਰੰਗੀ ਪਾਈ ਉਹ ਆ ਕੱਲੀ ਟੀ ਸ਼ਰਟ ਚਮਕਦੀ ਆ ਤੇ ਉਹ ਆਪਣਾ ਅੱਜ ਘਰ ਆ ਟੈਂਟ ਲੱਗਾ ਆਪਣਾ ਅੱਜ ਅਤੇ ਉਹ ਵੀ ਸਾਨੂੰ ਦਿਖਾਉਂਦੇ ਹਾਂ ਹੌਲੀ ਹੌਲੀ ਜਾ ਕੇ ਬਾਅਦ 'ਚ ਅਤੇ ਮੈਂ ਕਿਹਾ ਥੋੜ੍ਹੀ ਮਿੱਠੀਆਂ ਮਿੱਠੀਆਂ ਗੱਲਾਂ ਕਰ ਲਈਏ ਤੁਹਾਨੂੰ ਅਤੇ ਹੋਰ ਦੱਸੋ ਸਾਡਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਜੇ ਵਧੀਆ ਲੱਗਾ ਤਾਂ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸ਼ੇਅਰ ਵੀ ਕਰ ਲਿਆ ਕਰੋ ਲਾਈਕ ਵੀ ਕਰ ਲਿਆ ਕਰੋ ਜੀ ਅਤੇ ਇੰਨਾ ਕੁ ਬਹੁਤ ਆ ਤੁਹਾਡਾ ਸਾਨੂੰ ਇੱਜ਼ਤ ਮਾਣ ਅਲਾਈ ਹੋਏ ਵਾਹ ਭੈਣ ਚੋ ਬਾਂਹ ਦੇ ਇੱਦਾਂ ਇੱਦਾਂ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਜੰਡਿਆਲੇ ਦਾ ਮੇਲਾ ਜੀ ਹਾਂਜੀ ਆਇਆ ਜੰਡਿਆਲੇ ਦਾ ਮੇਲਾ ਆ ਗਿਆ ਦੇਖਣ ਜੀ ਅਤੇ ਘੁੰਮਣ ਫਿਰਨ ਆਇਆ ਸੀਗਾ ਮੈਂ ਕਿਹਾ ਦੇਖ ਜਾਂਦੇ ਮੇਲਾ ਅੱਛਾ ਕਹਿੰਦਾ ਵੀਹ ਬਾਏ ਧਿਆਨ ਕਿੱਧਰਲਾ ਧਿਆਨ ਇੱਧਰਲਾ ਸੇਲ ਇੱਧਰਲਾ ਕਹਿੰਦਾ ਬਈ ਮਨੀਸ਼ ਕੀ ਲੈ ਕੇ ਆਇਆ ਇਹ ਲਿਆ ਜੀ ਬਾਜਾ ਵਜਾਉਣਾ ਬਜਾਈ ਮਨੀਸ਼ ਅੱਛਾ ਤਾਂ ਬਸ ਕਰ ਅਸੀਂ ਵੀ ਅਸੀਂ ਲੈ ਗਏ ਜੰਡਿਆਲੇ ਦਾ ਮੇਲਾ ਤੇ ਮੇਲਾ ਕਾਫੀ ਭਰਿਆ ਜੰਡਿਆਲੇ ਦਾ ਕਿੰਨੇ ਭਾਜੀ ਕਿੰਨੇ ਖੁਸ਼ ਰੱਖ ਭਾਜੀ ਨੂੰ ਤੂੰ ਭਾਜੀ ਨੂੰ ਖੁਸ਼ ਰੱਖ ਭਾਜੀ ਹੁਣ ਤਾਂ ਤੂੰ ਆ ਗਿਆ ਹੁਣ ਤਾਂ ਤੂੰ ਚੱਲ ਜਾਣਾ ਸਾਡੇ ਚ ਬਲੌਕ ਚ ਆ ਜਾ ਹਜੇ ਤਾਂ ਕੋਈ ਹੋਇਆ ਨੀ ਤੂੰ ਪਹਿਲੀ ਅਗਲਾ ਮੰਗਣ ਲੱਗ ਪਿਆ ਹੋਏ ਝੂਲੇ ਲੱਗੇ ਹੋ ਜੀ ਪਿੱਛੇ ਝੂਲੇ ਲੱਗੇ ਹੋ ਲੈਣ ਨਿਆਣੇ ਮੇਲਾ
ਬਾਬਾ ਚੱਲਾ ਹੁਣ ਗਾਹਾਂ ਨੂੰ ਹੁਣ ਤੈਨੂੰ ਇੱਥੇ ਕਿਤੇ ਮਿਲਣਾ ਪਿੱਛੇ ਪਿਆ ਸੀਗਾ ਮੇਲਾ ਦੇਖ ਆਏ ਅਸੀਂ ਮੇਲਾ ਸਾਨੂੰ ਵੀ ਦਿਖਾ ਤਾ ਜੀ ਮੇਲਾ ਜੰਡਿਆਲੇ ਦਾ ਰਸ਼ ਚੰਗਾ ਸੀਗਾ ਮਨੀਸ਼ ਕੀ ਲੈ ਕੇ ਆਇਆ ਤੂੰ ਬਜਾ ਕੇ ਦਿਖਾ ਦੇ ਇੱਕ ਵਾਰ ਮੋਹਨ ਬਜਾ ਕੇ ਦਿਖਾ ਦੇ ਬਾਜੇ ਵਿੱਚ ਬਾਜਾ ਵੱਜਦਾ ਹੁਣ ਅਸੀਂ ਆ ਗਏ ਬਾਬੇ ਕੋਲ ਪਾਪੇ ਕੋ ਬਜਾ ਗਿਆ ਇੱਕ ਵਾਰ ਦਮਾ ਆਪਾਂ ਲੰਗਰ ਲੁੰਗਰ ਛਕ ਕੇ ਜੀ ਚੱਲੇ ਸੀਗੇ ਜੀ ਤੇ ਮੈਂ ਕਿਹਾ ਚਲੋ ਸੈਰ ਕਰੇ ਆਈਏ ਤੇ ਹਨੇਰਾ ਚਲੋ ਹਨੇਰੀ ਨੂੰ ਕਿਆ ਕਹਿੰਦਾ ਹਨੇਰਾ ਕੀ ਕਹਿੰਦਾ ਸਾਨੂੰ ਲੈਟ ਮਾਰ ਲੈਂਦੇ ਹਾਂ ਆਪਣੇ ਕੋਲ ਸਾਰੇ ਸਾਧਨ ਹੈਗੇ ਟੈਨਸ਼ਨ ਕਰ ਲੈਂਦੇ ਹਾਂ ਜਾਣਦੇ ਆਪਣੇ ਸਾਰੇ ਭਾਈ ਲੈਟ ਹੈਗੀ ਆਪਣੇ ਕੋਲ ਤਿੰਨ ਚਾਰ ਭਾਈ ਹੁੰਦੇ ਆ ਟੇਕੂ ਨਾਲ ਲੰਗਰ ਪਾਣੀ ਛਕ ਕੇ ਆਪਾਂ ਚੱਲੇ ਸੀ ਸੈਰ ਕਰਨ ਜੰਡਿਆਲੇ ਦੀਆਂ ਗਲੀਆਂ ਚ ਅਸੀਂ ਦੇਖੇ ਜੀ ਘੁੰਮੀ ਜੀ ਰਾਤ ਦੀਆਂ ਕਿੱਦਾਂ ਦੀਆਂ ਦੇਂਦੀਆਂ ਤੇ ਅਸੀਂ ਦੇਖੇ ਲਈਆਂ ਰਾਤ ਦੀਆਂ ਦੇਖ ਲਈਏ ਮੇਲਾ ਤੁਸੀਂ ਦੇਖ ਲਿਆ ਸੀਗਾ ਕਮੈਂਟ ਸ਼ੇਅਰ ਕਰਾ ਦੋ ਜੀ ਰਿਕੁਐਸਟ ਹੈ ਤੁਹਾਡੀ ਤੇ ਚਲੋ ਠੀਕ ਹੈ ਜੀ ਚਲੋ ਠੀਕ ਹੈ ਸਰ ਤੇ ਚੈਨਲ ਸਬਸਕ੍ਰਾਈਬ ਤੇ ਸ਼ੇਅਰ ਤੇ ਲਾਈਕ ਕਮੈਂਟ ਕਰਾ ਦਿਓ ਜੀ ਓਕੇ ਥੈਂਕ ਯੂ ਜੀ।